कनेडा की गल करते हैं, कनेडा के भविख यह बोली है, बोली बंदे दे नाल गई है। ते मैं जिहड़ा ये पहली जिहड़ी स्लाइड है उहदे च कि आखिर असी सारे कित्थों आए। जिहड़ा डीएनए की गल चलती है, एक क्रोमोसोम्स तां आम सारे लोगों नूं पता है, एक माइटोकॉन्ड्रिया दे विच क्रोमोसोम्स हुंदे नेगे, जिहड़ा डीएनए हुंदा उह तों इह पता लगदा कि कौन कित्थों किवें तुरिया। उहदे मुताबिक सारी जदों जो भी कायनात है कि सारी अफरीका तों इह असीं आए हां। अपने देशों में तकरीबन 70,000 साल पहला गए सी, मनुख कनेडा 15,000 साल पहला गया। तो उदू बाद बाकी जानी सारे प्रवासी ने जिन्हों असी कहने के कौन इथों का मूल निवासी है, कोई कितों का मूल निवासी नहीं है। प्रदेश दे विच पंजाबी गए तो गए क्यों? मुख तौर के उत्ते मनाया जाता कि अंग्रेजा ने भजाए इथों, अंग्रेजा ने इथों भजाए, अपने देशों भजाए क्यों? क्योंकि उन्होंने आके साडा ताणा बाणा बखेड़ता। इत्थे सिस्टम सीगा सांझी मालकी दा, ओह जिथे गए ने उन्होंने इस चीज नूं बिल्कुल ही उजाड़िया। उन्होंने मूल निवासियों नूं कनेडा च वी उजाड़िया, इसे करके क्योंकि उत्थों दे जिहड़े लोग सीगे ओह सारी जमीन नूं सारे थां नूं सांझा मानदे सी, ओह जंगलां नूं वरतदे सी, ओह कदे किते जाके रह पैंदे सी, कदे किते खेती कर लैंदे सी, ओह किसे थां दी स्पैशल मार जिहड़ी मालकी नहीं सीगी। इसे तरह इत्थे वी सांझी मालकी जदों टुट्टी ते जमीनां दा मामला सी जिहड़ा नंग लैण लगे, हर एक बंदे तो लैन लगे, उहदे नाल जिहड़ी इत्थों की आर्थिकता सीगी उह बिल्कुल खिंडर पुंड गई, जिहदे नाल इत्थों की जिहड़ी आपां कहीए दस्तकारी भी सारा कुछ उजड़िया, लोग भुखे होण लगे, ते इह जिहड़ा कंगाल हो गया देश, काल पैण लग गए इत्थे। ते जिहड़ी इह गल है कि 85 तों 1900 दे विचाले विचारी 25 काल पए, ते बहुत जिहड़े किते दा है ना कि आमदन वधदी है, आमदन वधण दी थां घटी, उल्टा जिवें अंकड़े ने भी 1881 जे आम औसतन 27 रुपये कोई बंदा कमाउंदा सीगा तां 99 च उल्टा ओह 18 रह गई। इह उस वेले दी इक तस्वीर है, अपने इलाके दी नहीं, मद्रास वाले इलाके दी है। इकदम मर जाणा होर गल है, भुख नाल रिझ रिझ के मरना सब तों आपां कह लईए कि बहुत दर्दनाक गल है। इह उस बंदे ने फोटो लई, इहो जिहे जिहड़े फोटोग्राफ ने उहनां दा किंतु परंतु वी हुंदा कि की उह इस नूं इहदे विचों पैसे कमा रहे हैं, की इहदे विचों कोई उह की कर रहे हैं उह। पर गल है कि किसे चीज़ नूं उसने कैमरे दे विच बंद करके अगलियां जनरेशन वास्ते एक सबक वास्ते साडे अगे पेश कीता है। इह उस बंदे दी इह हैगा अंग्रेज विलियम विलोबी, इह इत्थे आया होया सीगा, उसने इह फोटो ली हुई है। ते काल कुदरत दे कारण नहीं पैंदे। ਇਹ ਜਿਹੜਾ ਹੇਠਾਂ ਮੈਂ ਕਿਹਾ ਅੰਮ੍ਰਿਤਾ ਸਿੰਘ ਜਿਹੜਾ ਅੱਜ ਕੱਲ੍ਹ ਆਇਆ, ਉਹ ਵੀ ਉਸ ਵੇਲੇ ਦਾ ਬੰਦਾ ਜਰਨਲਿਸਟ ਹੈਗਾ, ਵੀ ਡਿੱਗੀ, ਉਹ ਵੀ ਉਹ ਸਾਰੇ ਇਹ ਕਹਿੰਦੇ ਨੇ ਕਿ ਕਾਲ ਕੁਦਰਤੀ ਕਾਰਨ ਕਰਕੇ ਨਹੀਂ, ਮਨੁੱਖੀ ਕਾਰਨਾਂ ਕਰਕੇ ਪਏ ਨੇ। ਜੇ ਬੰਦੇ ਮਰੇ ਨੇ ਤਾਂ ਮਨੁੱਖੀ ਜਿਹੜੇ ਉਹਨਾਂ ਦੀ ਲੁੱਟ ਖਸੁੱਟ ਹੋ ਰਹੀ ਹੈ, ਜਿਹੜਾ ਸਿਸਟਮ ਹੈ, ਸਿਸਟਮ ਨੇ ਲੋਕਾਂ ਨੂੰ ਮਾਰਿਆ। ਤੇ ਇੱਥੇ ਉਹ ਕਹਿੰਦਾ ਕਿ ਜਿਹੜਾ ਭਾਰਤ ਦੇ ਵਿੱਚ ਕਾਲ ਪਿਆ ਉਹ ਮਾਰਕੀਟ ਤੇ ਰੇਲਵੇ ਦੋਨੋਂ ਚੀਜ਼ਾਂ ਨੇ ਕਾਲ ਪਾਇਆ। ਉਹ ਜਿਹੜੇ ਥਾਵਾਂ ਦੇ ਉੱਤੇ ਦਾਣੇ ਪੂਰੇ ਸੀ ਉਹਨਾਂ ਥਾਵਾਂ 'ਚ ਰੇਲਾਂ ਚੱਕ ਕੇ ਲੈ ਗਈਆਂ, ਭਾਅ ਵੱਧ ਗਏ ਤੇ ਗਰੀਬ ਬੰਦੇ ਦੇ ਕੋਲ ਪਹੁੰਚ ਨਹੀਂ ਰਹੀ ਉਹ ਦਾਣੇ ਖਰੀਦਣ ਦੀ। ਇਹ ਸਭ ਤੋਂ ਪਹਿਲੀ ਫੋਟੋ ਜਿਹੜੀ ਹੈਗੀ, ਸਭ ਤੋਂ ਪਹਿਲੇ ਪੰਜਾਬੀ ਜਿਹੜੇ ਗਏ 1897 ਦੇ ਵਿੱਚ, ਇਹ ਵਿਕਟੋਰੀਆ ਦੀ ਆਪਾਂ ਕਹੀਏ ਜੁਬਲੀ ਦੇ ਵਿੱਚ ਉਹਨਾਂ ਨੇ ਜਾਣਾ ਸੀਗਾ। ਤੇ ਇਹ ਬੰਦੇ ਜਿਹੜੇ ਇੱਥੋਂ ਜਾਂਦੇ ਤਾਂ ਇਹ ਟੋਰੋਂਟੋ ਵਾਲੇ ਪਾਸੇ ਜਾਂਦੇ। ਇਹ ਬੰਦੇ ਪਹਿਲਾਂ ਹਾਂਗਕਾਂਗ ਵਗੈਰਾ ਗਏ ਹੋਏ ਸੀ, ਹਾਂਗਕਾਂਗ ਤੋਂ ਉੱਥੇ ਫੌਜਾਂ ਦੇ ਵਿੱਚ ਫੌਜੀ ਜਿਹੜੀ ਫੌਜ ਭਰਤੀ ਹੋ ਗਏ ਉੱਥੋਂ ਰੈਜੀਮੈਂਟ ਗਈ ਸੀ। ਤੇ ਇਹ ਬੰਦੇ ਕੈਨੇਡਾ ਦੇ ਵਿੱਚੋਂ ਦੇ ਲੰਘੇ ਹੈ, ਕਿਉਂਕਿ ਉੱਥੋਂ ਹਾਂਗਕਾਂਗ ਤੋਂ ਇਹ ਵਿਕਟੋਰੀਆ ਜਾਂ ਵੈਂਕੂਵਰ, ਉਸ ਤੋਂ ਟੋਰੋਂਟੋ ਵਾਲੇ ਪਾਸੇ, ਤੇ ਉਦੋਂ ਅਗਾਂਹ ਇੰਗਲੈਂਡ ਨੂੰ। ਉਦੋਂ ਜਿਹੜੀ ਇਹਨਾਂ ਨੂੰ ਇਹ ਲੱਗਿਆ ਕਿ ਬੜੀ ਵਧੀਆ ਧਰਤੀ ਹੈ, ਜਰਖੇਜ਼ ਧਰਤੀ ਹੈ, ਇੱਥੇ ਜੇ ਆਉਣ ਸਾਡੇ ਬੰਦੇ ਤਾਂ ਜ਼ਿਆਦਾ ਵਧੀਆ ਹੈ। ਤੇ ਕੌਣ ਗਿਆ ਉੱਥੇ ਕੈਨੇਡਾ ਦੇ ਵਿੱਚ? ਕੈਨੇਡਾ ਦੇ ਵਿੱਚ ਆਮ ਮਜ਼ਦੂਰ ਤਾਂ ਹੁਣ ਵੀ ਨਹੀਂ ਜਾ ਸਕਦਾ, ਉਦੋਂ ਵੀ ਨਹੀਂ ਜਾ ਸਕਦਾ ਸੀ। ਇਹ ਮੈਂ ਅੰਕੜੇ ਉਸ ਵੇਲੇ ਦੇ ਤੇ ਹੁਣ ਵਾਲੇ ਦੇ ਇਕੱਠੇ ਕੀਤੇ ਨੇ ਕਿ ਘੱਟ ਤੋਂ ਘੱਟ ਜਾਣੀ 600 ਦਿਹਾੜੀ ਜਾਂ 700 ਦਿਹਾੜੀ, ਉਦੋਂ ਵੀ 600 ਲੱਗਦੀ ਸੀ, ਹੁਣ ਵੀ 700, ਜਿਹੜਾ ਆਮ ਬੰਦਾ ਹੈ ਉਹਦੀ 2 ਸਾਲਾਂ ਦੀ ਆਮਦਨ ਦੇ ਨਾਲ ਟਿਕਟ ਆਉਂਦੀ ਹੈ। ਇਸ ਕਰਕੇ ਮਜ਼ਦੂਰ ਤਾਂ ਜਾ ਹੀ ਨਹੀਂ ਸਕਦਾ, ਉਦੋਂ ਵੀ ਕਹੋਗੇ ਜਿਹੜੇ ਪਹਿਲਾਂ ਥੋੜ੍ਹਾ ਜਿਹਾ ਇੱਥੋਂ ਜਾ ਕੇ 4 ਪੈਸੇ ਕਮਾ ਲਏ, ਹਾਂਗਕਾਂਗ ਦੇ ਵਿੱਚ, ਸ਼ੰਘਾਈ ਦੇ ਵਿੱਚ, ਉੱਥੇ 4 ਪੈਸੇ ਜੁੜ ਗਏ, ਨਾ ਟਿਕਟਾਂ ਲਈਆਂ, ਉਹ ਬੰਦੇ ਅੱਗੇ ਚਲੇ ਗਏ। ਇਹ ਉਸ ਵੇਲੇ ਦੀ ਤਸਵੀਰ ਹੈ ਜਦੋਂ ਪੰਜਾਬੀ ਜਾਣੇ ਸ਼ੁਰੂ ਹੋਏ। ਉਹਦੇ ਪਿੱਛੇ ਜੇ ਤੁਸੀਂ ਨਿਗਾਹ ਮਾਰੋ, ਸਮੁੰਦਰੀ ਜਹਾਜ਼ ਖੜਾ ਤੇ ਆਪਣੇ ਬੰਦੇ ਆਪਣੇ ਬੰਦਿਆਂ ਨੂੰ ਲੈਣ ਆਏ ਨੇ, ਤੇ ਉਹ ਹੈਗਾ ਯੱਕਾ, ਉਹਦੇ ਉੱਤੇ ਸਮਾਨ ਉਹਨਾਂ ਨੇ ਰੱਖਿਆ ਹੋਇਆ। ਇਹ 1907 ਦੀ ਫੋਟੋ ਹੈ। ਤੇ ਉਹਨਾਂ ਬੰਦਿਆਂ ਕੋਲ ਹੈਰਾਨੀ ਮੈਨੂੰ ਵੀ ਹੋਈ ਕਿ ਫੌਜੀ ਬੰਦੇ ਸੀ ਇਹ ਜ਼ਿਆਦਾ,
पर उन्हां कोल ट्रंक भी नहीं सी उस वेले। ये तुसी वेखोगे कि जिन्ना उन्हां कोल समान बोरियां च पाया होया ते अपनी बंदे है उह जिहड़ी गड्डी हैगी वैंकूवर वाले पासे दी उस वेले दी गड्डी है ते आ बंदा वेखो इसे तरह दा ये बोरियां दे विच समान हैगा उहदे कोल कोई अटैची नहीं है कोई संदूक नहीं कोई ट्रंक नहीं कोई बैग नहीं ते इसे तरह ये बंदे उस वेले इन्हां हालतां दे विच पहुंचे। ये तकरीबन 1900 दे नेड़े तेड़े दी फोटो है ते उह जदों उस थां दे उत्ते गए ने ये बंदे कोई सिर ढकण नूं थां नहीं सी उहनां कोले। ये बंदे जिहड़ी ये बंदे ने जिहड़ी फोटो लई है 1905 दे विच वैंकूवर दे विच ये कह रहा है कि इन्हां माइनस सीगा जानी जीरो तो थले टैंपरेचर है। ये बंदे बाहर बैठे ने सहारा की है पुल है पुल के हेठां इन्हां ने डेरे लाए हुए ने। मैं जो घोख महीना जो मारी है ये कले पंजाबी नहीं है ये होर भी है चीनी भी है। सो इस तरह दालतों में पंजाबी उत्थे गई जां पंजाबी उत्थे गए फिर सब तो पहला यह गुरद्वारा साहब बनया वैंकूवर। इस करके जिहड़ा बंदा कोई आवे उसनों थां ढकण नूं जां सिर ढकण नूं कोई थां तां होवे रहण नूं कोई थां होवे। यह जिहड़ा गुरद्वारा साहब 1908 दे विच सब तो पहला उत्थे बनया ते लोग उत्थे फिर थोड़ा जान लगे जां रहण लगे। ते कल्चर दा उसे वेली टकराव हो गया अंग्रेजां दे नाल। यह 1907 की फोटो है विनिंग साहब की जी फोटो जी अपना किताब उसके भी सी। एक बंदा जानी चला अकाल चलना कर गया चल वसया तो वह कल्चर यह कहता है कि इन्हें कदे ना कदे उठना है अपनी कबर के उठना है तो इसमें इसका इसका शरीर का नाश नहीं होना चाहिए इन दबना चाहिए। यह कहते असी उसका संस्कार करना है कहते नहीं कर देना। उन्होंने चारे पासे घूम के वेख लिया किसी ने उन्होंने इजाजत नहीं दी। अखीर दे विच यह बंदे ने यह लिखा है कि वह रात को उसनू लुकमे तरीके नाल जंगल दे विच लैके गए जंगल दे विच जाके उन्होंने संस्कार किया उसका सवेरे ते नाल दूजे कल्चर जिवें एक दूजे मेल की खांदे ने। देखो जिहड़ी फोटो है फोटो दे विच बॉक्स पिया है बक्सा पिया आपां संस्कार करन वेले किसी जिहड़ी मृतक देह नूं बक्से च नहीं पाउंदे हैगे पर उत्थे उसे वेली ये दो कल्चर आपस चला रहे ने ते वो टकरा भी है ते रला भी है। सब तो पहला लकड़ी दीआं मिलां दे काम शुरू किया बहुत वड्डियां वड्डियां मिलां होंदियां सीगियां ते ये कदों किवें गए ये टेबल दे विच उह गल है। थोड़े जाने शुरू होए पहला 1903 तों पहला जदों 7 दे विच काफी जाना आउण लग गए तां अंग्रेजां नूं फिकर पै गया कि इह तां साडे देश नूं भूरा कर देणगे साडे देश नूं काला कर देणगे। ਤਾਂ ਉਸੇ ਵੇਲੇ ਉਹਨਾਂ ਨੇ ਇਹਦਾ ਕੋਈ ਬਦਲਾ ਇਹਦਾ ਕੋਈ ਸਿਸਟਮ ਵੀ ਇਹਨੂੰ ਬੰਦ ਕਰੀਏ ਦੀਆਂ ਕੋਸ਼ਿਸ਼ਾਂ ਸ਼ੁਰੂ ਹੋਈਆਂ ਤੇ ਉਹਨਾਂ ਕੋਸ਼ਿਸ਼ਾਂ ਦੇ ਵਿੱਚ ਜਿਹੜਾ ਇਹ ਸਿਸਟਮ ਹੈ ਸਰਮਾਏਦਾਰੀ ਦਾ ਇਹਨੂੰ ਸਸਤੀ ਲੇਬਰ ਵੀ ਚਾਹੀਦੀ ਹੈ ਪਰ ਨਾਲ ਇਹ ਹੈ ਕਿ ਜੇ ਲੇਬਰ ਇਕੱਠੀ ਨਾ ਹੋਵੇ ਤਾਂ ਉਸ ਦੇ ਵਿੱਚੋਂ ਜਿਹੜੇ ਇਹ ਜਿਹੜੀਆਂ ਉੱਥੋਂ ਦੀਆਂ ਯੂਨੀਅਨਾਂ ਸੀਗੀਆਂ। ਅਜੀਬ ਗੱਲ ਇਹ ਹੈ ਕਿ ਕੈਨੇਡਾ ਅਮਰੀਕਾ ਦੇ ਵਿੱਚ ਜਿਹੜੀ ਅੰਤਰਰਾਸ਼ਟਰੀ ਭਾਈਚਾਰੇ ਦੇ ਨਾਮ ਨਾਲ ਜਾਂਦੀ ਯੂਨੀਅਨ ਸੀ ਉਹਨਾਂ ਦੇ ਬੰਦਿਆਂ ਨੇ ਚੀਨੀਆਂ ਨੂੰ ਜਪਾਨੀਆਂ ਨੂੰ ਤੇ ਭਾਰਤੀਆਂ ਨੂੰ ਕੁੱਟਿਆ ਉਹਨਾਂ ਥਾਵਾਂ ਤੇ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਸੀ ਤਾਂ ਫਿਰ ਉਸੇ ਵੇਲੇ 1907 ਦੇ ਵਿੱਚ ਰੋਕਾਂ ਲਾਉਣੀਆਂ ਸ਼ੁਰੂ ਕਰਤੀਆਂ। ਬਾਕੀਆਂ ਨਾਲ ਤਾਂ ਸਭ ਕੁਛ ਹੋ ਗਿਆ ਕਿ ਚੀਨੀ ਤਾਂ ਉਹ $500 ਦਿਓ ਦੂਜਾ ਆਹ ਦਿਓ। ਭਾਰਤੀਆਂ ਨੂੰ ਕਹਿਤਾ ਵੀ 100 ਤੋਂ ਵੱਧ ਇਹ ਬੰਦੇ ਨਹੀਂ ਆਉਣੇ ਚਾਹੀਦੇ ਸਾਲ 'ਚ 100 ਅਰਜ਼ੀਆਂ ਲਵਾਂਗੇ ਜੇ 100 ਆ ਗਏ ਠੀਕ ਹੈ ਉਸ ਤੋਂ ਬਾਅਦ ਸਾਰੇ ਬੰਦ। ਤਾਂ ਇਹ ਤਕਰੀਬਨ ਜਿਹੜੀ 57 ਤੱਕ ਵੀ ਇਹ 300 ਤੱਕ ਰਿਹਾ। ਫਿਰ ਉਸ ਤੋਂ ਬਾਅਦ ਜਿੱਦਾਂ ਪਹਿਲਾਂ ਵੀ ਮੇਰੇ ਤੋਂ ਬੋਲਣ ਵਾਲੇ ਬੁਲਾਰਿਆਂ ਨੇ ਕਿਹਾ ਕਿ ਇਹ ਤਕਰੀਬਨ 70 ਦੇ ਨੇੜੇ ਫਿਰ ਇਹ ਰੋਕਾਂ ਕੁਛ ਘਟੀਆਂ ਨੇ। ਜਦੋਂ 70 ਦੇ ਨੇੜੇ ਰੋਕਾਂ ਘਟੀਆਂ ਨੇ ਤੁਸੀਂ ਵੇਖੋ ਕਿ ਉਦੋਂ ਕੀ ਹਾਲ ਸੀ। ਉਦੋਂ ਕੈਨੇਡਾ ਦੇ ਵਿੱਚ ਲੋਕ ਆਉਂਦੇ ਸੀ ਪਰ ਕਿੱਥੋਂ ਆਉਂਦੇ ਸੀ ਇੰਗਲੈਂਡ ਅਮਰੀਕਾ ਜਾਂ ਜਿਹੜੀ ਵੈਸਟ ਇੰਡੀਜ਼ ਵਗੈਰਾ ਤੋਂ। ਜਿਹੜੇ ਭਾਰਤੀ ਨੇ ਉਹ ਥੱਲੇ ਦੇਖੋ ਬਹੁਤ ਥੋੜੇ ਨੇਗੇ ਉਹ ਹੈਗੇ ਕੋਈ 5000 ਚੀਨ ਵਾਲੇ 5000। ਜਦੋਂ ਲੋਕਾਂ ਹਟੀਆਂ ਜਿਹੜੀ ਕਿਹਨੇ ਹਟਾਈਆਂ ਲੋਕਾਂ ਲਿਬਰਲ ਪਾਰਟੀ ਨੇ ਲਿਬਰਲ ਪਾਰਟੀ ਦੇ ਟਰੂਡੋ ਨੇ ਉਹਨੇ ਜਿਹੜੀ ਕਿਹਾ ਕਿ ਜੇ ਸਾਨੂੰ ਲੇਬਰ ਦੀ ਲੋੜ ਹੈ ਤਾਂ ਕਿਉਂ ਨਾ ਸਾਰੀ ਦੁਨੀਆ ਚੋਂ ਚੰਗੇ ਤੋਂ ਚੰਗੇ ਬੰਦੇ ਲੱਭੀਏ। ਉਹ ਅੰਕ ਵਾਲਾ ਸਿਸਟਮ ਜਦੋਂ ਸ਼ੁਰੂ ਕੀਤਾ ਤਾਂ ਆਪਣੇ ਭਾਰਤੀ ਜਾਣੇ ਸ਼ੁਰੂ ਹੋਏ। ਜਦੋਂ ਭਾਰਤੀ ਜਾਣੇ ਸ਼ੁਰੂ ਹੋਏ ਤਾਂ 2010 ਦੇ ਅੰਕੜੇ ਦੇਖੋ ਕਿੱਥੋਂ ਲੋਕ ਜਾ ਰਹੇ ਨੇ ਕੈਨੇਡਾ ਜਾ ਰਹੇ ਸਭ ਤੋਂ ਜ਼ਿਆਦਾ ਫਿਲੀਪਾਈਨ ਚੋਂ ਫਿਰ ਭਾਰਤ ਚੋਂ ਚੀਨ ਚੋਂ ਇੰਗਲੈਂਡ ਅਮਰੀਕਾ ਕਿੱਥੇ ਰਹਿ ਗਏ ਹੇਠਾਂ। ਕਿਉਂਕਿ ਜੇ ਅੰਕਾਂ ਦੇ ਹਿਸਾਬ ਨਾਲ ਆਪਾਂ ਕਹਿੰਦੇ ਅਸੀਂ ਪੜ੍ਹੇ ਲਿਖੇ ਚੰਗੇ ਹਾਂ ਸਾਡੇ 'ਚ ਜਿਹੜੀ ਆਪਾਂ ਸਾਰੇ ਕਿੱਤਿਆਂ ਨੂੰ ਕਰਨ ਵਾਲੇ ਲੋਕ ਨੇ ਇੰਜੀਨੀਅਰ ਨੇ ਡਾਕਟਰ ਨੇ ਉਹ ਸਾਰੇ ਜਾਂਦੇ ਨੇ ਤੇ ਇਹ ਜਿਹੜਾ ਸਿਸਟਮ 70 ਤੋਂ 10 'ਚ ਬਦਲਿਆ ਤੇ ਉੱਥੇ ਸਰਕਾਰ ਬਦਲੀ
सरकार हुण अजकल उत्थे कंजरवेटिव पार्टी दी है, पंजाबी उसनूं कंजरवेटिव पार्टी कहिंदे ने क्योंकि आपां पढ़दे हां कंजरवेटिव, असल च उह है कंजरवेटिव पार्टी। कंजरवेटिव पार्टी चिट्टे गोरे जट्टां दी पार्टी है, उह किसे नूं नहीं जाणना चाहुंदे होर सिर्फ चिट्टी गोरी चमड़ी तों बिना। हुण उहनां ने इह नीतियां बदलणियां शुरू कीतियां ने, उह अगलियां स्लाइडां दे विच आपां देखांगे की करदे आ। ਉਹ ਇਹਨਾਂ ਦੀ ਲੋੜ ਹੈ ਜਿਹੜਾ ਮੈਂ ਵਿਖਾਇਆ। ਇਹ ਜਿਹੜਾ ਜਦੋਂ ਅਸੀਂ ਪਾਪੂਲੇਸ਼ਨ ਦੀ ਗੱਲ ਕਰਦੇ ਹਾਂ, ਹੇਠਾਂ ਸਭ ਤੋਂ ਬੱਚੇ ਨੇ, ਬੱਚੇ ਕੈਨੇਡਾ ਚ ਘੱਟ ਨੇ, ਵੱਡੀ ਉਮਰ ਦੇ ਵੱਧ ਨੇ, ਆਬਾਦੀ ਘੱਟ ਰਹੀ ਹੈ, ਉਹ ਮਜਬੂਰੀ ਹੈ ਉਹਨਾਂ ਦੀ ਕਿ ਉਹ ਇਮੀਗ੍ਰੇਸ਼ਨ ਕਰਾਉਣ। ਜੇ ਨਾ ਕਰਾਉਣਗੇ ਤਾਂ ਉੱਥੇ ਆਬਾਦੀ ਘੱਟਦੀ ਹੈ, ਜੇ ਆਬਾਦੀ ਘੱਟਦੀ ਹੈ ਤਾਂ ਤੁਹਾਡੀ ਇਕਾਨਮੀ ਥੱਲੇ ਜਾਊਗੀ, ਥੱਲੇ ਜਾਊਗੀ ਤਾਂ ਕੋਈ ਦੇਸ਼ ਨਹੀਂ ਚਾਹੁੰਦਾ। ਇਸ ਕਰਕੇ ਉਹਨਾਂ ਦੀ ਮਜਬੂਰੀ ਹੈ ਇਮੀਗ੍ਰੇਸ਼ਨ ਜਿਹੜੀ, ਤੇ ਇਹ ਤਦ ਤੱਕ ਹੁੰਦੀ ਹੈ ਜਦੋਂ ਤੱਕ 2.1 ਬੱਚੇ ਪ੍ਰਤੀ ਔਰਤ ਤੋਂ ਜੇ ਘੱਟ ਜੇ ਤਾਂ ਤੁਹਾਡੀ ਆਬਾਦੀ ਘੱਟ ਰਹੀ ਹੈ, ਜੇ ਉੱਥੇ ਹੈ ਤਾਂ ਬਰਾਬਰ ਹੈ ਤੇ ਨਹੀਂ ਤਾਂ ਉਹ ਵੱਧ ਰਹੀ ਹੈ। ਇਹ ਜਿਹੜੇ ਬੜੀ ਜਿਹੜੀ ਇੰਟਰਸਟਿੰਗ ਗੱਲ ਵਿੱਚ ਇਹਦੇ ਵਿੱਚ ਆਈ ਹੈ ਕਿ ਭਾਰਤ ਦੀ ਲਕੀਰ ਹੈ ਜਿਹੜੀ ਇਹ ਜਿਹੜੀ ਉੱਪਰ ਤੇ ਚੀਨ ਦੀ, ਚੀਨ ਨੇ ਜਦੋਂ ਆਪਦੀ ਨੀਤੀ ਲਾਗੂ ਕੀਤੀ ਤਾਂ ਇੱਕਦਮ ਪਾਪੂਲੇਸ਼ਨ ਡਿੱਗੀ ਹੈ, ਤੇ ਜਦੋਂ ਭਾਰਤ ਦੇ ਵਿੱਚ ਕੋਈ ਨੀਤੀ ਨਹੀਂ ਲਾਗੂ ਹੋਈ। ਪਰ ਇੱਕ ਗੱਲ ਹੈਗੀ ਕਿ ਜੇ ਤੁਹਾਡੀ ਇਕਾਨਮੀ ਵਧੀਆ ਚੱਲ ਰਹੀ ਹੈ, ਜੇ ਤੁਸੀਂ ਤਰੱਕੀ ਕਰਦੇ ਹੋ, ਲੋਕ ਪੜ੍ਹ ਰਹੇ ਨੇ, ਤਾਂ ਆਬਾਦੀ ਆਪਣੇ ਆਪ ਘਟੂਗੀ। ਤੇ ਹਿੰਦੁਸਤਾਨ ਦੇ ਵਿੱਚ ਵੀ ਤਕਰੀਬਨ 2050 ਦੇ ਨੇੜੇ ਜਾਂ ਉਦੋਂ ਪਹਿਲਾਂ ਜਿਹੜੀ ਇੱਥੋਂ ਦੀ ਆਬਾਦੀ ਆ ਉਹ ਘਟਣੀ ਸ਼ੁਰੂ ਹੋ ਜਾਣੀ ਹੈ। ਇਹ ਕੈਨੇਡਾ ਦੀ ਉਸੇ ਤਰ੍ਹਾਂ ਹੈ। ਤੇ ਇਹ ਕਈ ਵਾਰ ਬਹੁਤ ਸਾਰੇ ਬੁਲਾਰੇ ਇੱਥੇ ਗੱਲਾਂ ਕਰਦੇ ਰਹਿੰਦੇ ਨੇ, ਅਸੀਂ ਬਹੁਤ ਹੋ ਗਏ ਉੱਥੇ, ਸਾਡੀ ਗਿਣਤੀ ਬਹੁਤ ਵੱਧ ਗਈ, ਅਸੀਂ ਤਾਂ ਕੈਨੇਡਾ ਦੇ ਵਿੱਚ ਤਕਰੀਬਨ ਰਾਜ ਕਰ ਰਹੇ ਹਾਂ। ਉਹ ਭਾਈ ਅੰਕੜੇ ਤਾਂ ਵੇਖੋ, ਇਹ 2006 ਦੇ ਅੰਕੜੇ ਨੇ। 68% ਲੋਕ ਅੰਗਰੇਜ਼ੀ ਬੋਲਣ ਵਾਲੇ ਹੈ, 21% ਫਰਾਂਸੀਸੀ ਬੋਲਣ ਵਾਲੇ ਹੈ, 17% ਫਰਾਂਸੀਸੀ ਜਾਂ ਅੰਗਰੇਜ਼ੀ ਬੋਲਣ ਵਾਲੇ ਹੈ, ਬਾਕੀ ਸਾਰੇ ਵਿੱਚੇ ਚੀਨੇ ਆ ਗਏ, ਵਿੱਚੇ ਜਪਾਨੀ ਆ ਗਏ, ਵਿੱਚੇ ਫਿਲੀਪੀਨੇ ਆ ਗਏ, ਵਿੱਚੇ ਪੰਜਾਬੀ ਆ ਗਏ, ਹਿੰਦੀ ਆ ਗਏ, ਉਰਦੂ ਆ ਗਏ 2%, 2006। ਪਰ ਉਦੋਂ ਕਹਾਂ ਥੋੜ੍ਹੀ ਜਿਹੀ ਵਧੀ ਹੈ। ਜਿਹੜੇ ਹੁਣ ਮਰਦਮਸ਼ੁਮਾਰੀ ਹੋਈ ਹੈ 2011 ਦੀ, ਉਹਦੇ ਵਿੱਚ 6.2 ਹੋ ਗਏ। ਜੇ ਜੋੜਾਂਗੇ ਆਪਾਂ ਇਹ 100 ਨਹੀਂ ਬਣਦਾ, ਇਹਦੇ ਵਿੱਚ ਗੜਬੜ ਇਹ ਹੈ ਕਿ ਓਵਰਲੈਪਿੰਗ ਹੈ ਥੋੜੀ ਬੋਲੀਆਂ ਦੀ ਆਪਸ ਦੇ ਵਿੱਚ। ਇਹ 2 ਤੋਂ 6.2 ਇੱਕਦਮ ਜਿਹੜੀ ਇੰਨੀ ਵੱਡੀ ਛਾਲ ਨਹੀਂ ਵੱਜੀ ਹੈਗੀ, ਕਿਉਂਕਿ ਸਵਾਲ ਪੁੱਛਣ ਦਾ ਤਰੀਕਾ ਬਦਲ ਗਿਆ, ਇਸ ਕਰਕੇ ਇਹ ਅੰਕੜਾ ਥੋੜਾ ਜਿਹਾ ਵਧਿਆ, ਪਰ ਹਜੇ ਹੈ ਉੱਥੇ ਕਿਤੇ, ਜ਼ਿਆਦਾ ਫਰਕ ਨਹੀਂ ਜਿਹੜਾ ਪਿਆ। ਤੇ ਜੇ ਅੱਜ ਵੀ ਜਿਹੜੀ ਗੱਲ ਹੈ, ਜਿਹੜੀ ਹੁਣ ਜਿਹੜੇ 2011 ਦਾ ਜਿਹੜੇ ਅੰਕੜੇ ਨੇ, 98% ਲੋਕ ਆਪਦੇ ਘਰਾਂ ਦੇ ਵਿੱਚ ਅੰਗਰੇਜ਼ੀ ਜਾਂ ਫਰਾਂਸੀਸੀ ਬੋਲਦੇ ਨੇ, ਜਾਂ ਦਫ਼ਤਰਾਂ ਦੇ ਵਿੱਚ ਜਿੱਥੇ ਕਿਤੇ ਕੰਮ ਆਉਂਦਾ ਉੱਥੇ ਬੋਲ ਸਕਦੇ ਨੇ। ਤੇ ਜਿਹੜੀ ਇਹ ਜਿਹੜੇ ਬੋਲ ਕੇ ਆਪਣਾ ਕੰਮ ਕਰਾ ਸਕਦਾ ਦਫ਼ਤਰਾਂ 'ਚ 98% ਨੇ, ਉਹ 2% ਨੂੰ ਅੰਗਰੇਜ਼ੀ ਜਾਂ ਫਰਾਂਸੀਸੀ ਬਿਲਕੁਲ ਨਹੀਂ ਆਉਂਦੀ, ਸਿਰਫ 2% ਨੂੰ। ਤੇ 99% ਜਾਂ 90% ਉਹ ਲੋਕ ਨੇ ਜਿਹਨਾਂ ਦੇ ਘਰਾਂ 'ਚ ਬੋਲੀ ਹੋਈ ਇਹ ਜਾਂਦੀ ਹੈ। ਤੇ ਇਹ ਜਿਹੜਾ ਜਿਹੜੀ ਸਿਰਫ ਜਿਹੜੀ ਉਹ ਹੇਠਾਂ ਉਹੀ ਅੰਕੜੇ ਨੇਗੇ ਕਿ ਇਹ ਰੁਝਾਨ ਤਕਰੀਬਨ ਉਹੀ ਹੈ 2006 ਵਾਲੀ। ਤੇ ਇਹਦੀ ਪ੍ਰਧਾਨਤਾ ਹੈ ਸਿਰਫ ਜਿਹੜੀ ਐਤਕੀ ਲੋਕਾਂ ਨੇ ਲਿਖਾਈ ਹੈ ਕਿ 20% ਦੇ ਨੇੜੇ ਤੇੜੇ ਲੋਕ ਕਹਿੰਦੇ ਨੇ ਕਿ ਅਸੀਂ ਅਸਲ 'ਚ ਜਿਹੜੀ ਅੰਗਰੇਜ਼ੀ ਜਾਂ ਫਰਾਂਸੀਸੀ ਸਾਡੀ ਮਾਂ ਬੋਲੀ ਨਹੀਂ, ਪਰ ਜਿਹੜਾ ਵਰਤਾਰਾ ਹੈ ਵਰਤਾਰੇ ਦੇ ਹਿਸਾਬ ਨਾਲ 98% ਜਾਂ 90% ਲੋਕ ਅੰਗਰੇਜ਼ੀ ਜਾਂ ਫਰਾਂਸੀਸੀ ਉਹ ਬੋਲਦੇ ਨੇ। ਤੇ ਉੱਦਾਂ 200 ਜਵਾਨਾਂ ਬੋਲੀਆਂ ਜਾ ਰਹੀਆਂ ਨੇ ਅੱਜ ਕੱਲ੍ਹ ਕੈਨੇਡਾ ਦੇ ਵਿੱਚ, ਜਿਹਦੇ ਵਿੱਚੋਂ ਉਹੀ ਆਪਾਂ ਦੇਖਿਆ ਅੰਕੜੇ ਉਸੇ ਹਿਸਾਬ ਦੇ ਨਾਲ ਨੇ। ਤੇ ਵੈਂਕੂਵਰ ਵਗੈਰਾ ਤਗਾਰਾ ਦੇ ਵਿੱਚ, ਵੈਂਕੂਵਰ ਤੇ ਟੋਰਾਂਟੋ ਦੇ ਵਿੱਚ ਅੰਗਰੇਜ਼ੀ ਬੋਲਣ ਵਾਲਿਆਂ ਦੀ ਗਿਣਤੀ ਘਟੀ ਹੈ। ਜਿਹੜੀ ਇਹ ਕਹੀਏ ਜੇ ਟੋਰਾਂਟੋ ਦੇ ਵਿੱਚ ਦੇਖੀਏ ਆਪਾਂ 62 ਤੋਂ 55 ਆ ਗਈ, ਤੇ ਇਸੇ ਤਰ੍ਹਾਂ ਵੈਂਕੂਵਰ ਦੇ ਵਿੱਚ 65 ਤੋਂ 58 ਆ ਗਈ। ਤੇ ਇਹ ਜਿਹੜਾ ਵਰਤਾਰਾ ਬਦਲਿਆ ਉਹਦੇ ਕਰਕੇ ਸਰਕਾਰ ਚਿੰਤਤ ਹੈ। ਚਿੰਤਤ ਕਿਉਂ ਹੈ ਕਿ ਪਹਿਲਾਂ ਜਿਹੜੇ ਬੰਦੇ ਆਉਂਦੇ ਸੀ ਉਹ ਸਮੋਹ ਜਾਂਦੇ ਸੀ, ਅਸਿਮੀਲੇਟ ਹੋ ਜਾਂਦੇ ਸੀ ਕਲਚਰ ਦੇ ਵਿੱਚ, ਤੇ ਹੁਣ ਆਪਾਂ ਨਹੀਂ ਹੁੰਦੇ। ਇੱਕ ਤਾਂ ਆਪਣਾ ਜਿਹੜੀ ਬੋਲੀ ਇਹੋ ਜਿਹੀ ਹੈ, ਆਪਣਾ ਪਹਿਰਾਵਾ ਇਹੋ ਜਿਹਾ, ਤੇ ਉਹਦੇ ਵਿੱਚ ਕਈ ਵਾਰ ਇਹੋ ਜਿਹੀਆਂ ਗੱਲਾਂ ਆਉਂਦੀਆਂ, ਜਿਵੇਂ ਮੇਰੇ ਇੱਕ ਦੋਸਤ ਨੂੰ ਕਿਸੇ ਅੰਗਰੇਜ਼ ਨੇ ਕਿਹਾ, ਕਹਿੰਦਾ ਕਿ ਤੁਸੀਂ ਜਿਹੜੀ ਹੁਣ ਆ ਰਹੇ ਹੋ ਤੁਸੀਂ ਸਾਡੇ ਦੇ ਵਿੱਚ ਰਲਦੇ ਨਹੀਂ ਹੈਗੇ, ਤੁਸੀਂ ਅਸਿਮੀਲੇਟ ਨਹੀਂ ਹੁੰਦੇ, ਸੀ ਆਪਣੇ ਆਪ ਨੂੰ ਸਮੋਹ ਦੇ ਨਹੀਂ ਵਿੱਚ ਸਾਡੇ। ਤੇ ਮੈਂ ਕਿਹਾ ਉਹਨਾਂ ਨੂੰ ਪੁੱਛਣਾ ਸੀਗਾ ਵੀ ਤੂੰ ਜਦੋਂ ਆਇਆ ਸੀ ਤੂੰ ਇੱਥੋਂ ਦੀ ਦੇ ਕਲਚਰ 'ਚ ਕਿਉਂ ਨਹੀਂ ਸਮਾਇਆ, ਨਹੀਂ ਤੁਹਾਡਾ ਕਲਚਰ ਤਾਂ ਪ੍ਰਧਾਨਗੀ ਵਾਲਾ ਕਲਚਰ, ਜਿਹੜੀ ਅੰਗਰੇਜ਼ ਜਦੋਂ ਪਹਿਲਾਂ ਪਹਿਲਾਂ ਗਏ ਥੋੜੇ ਸੀ, ਇਹ ਉੱਥੋਂ ਦੇ ਮੂਲ ਨਿਵਾਸੀਆਂ ਦੀਆਂ ਬੋਲੀਆਂ ਅਪਣਾ ਲੈਣੀਆਂ ਚਾਹੀਦੀਆਂ ਸੀ, ਪਰ ਨਹੀਂ, ਇਹਨਾਂ ਕੋਲ ਡੰਡਾ ਸੀ, ਜ਼ੋਰ ਸੀ, ਇਹਨਾਂ ਨੇ ਆਪਣੀ ਬੋਲੀ ਉੱਥੇ ਥੋਪੀ ਹੈ ਤੇ ਥੋਪ ਵੀ ਰਹੇ ਨੇ। ਤੇ ਉਹਨਾਂ ਨੂੰ ਇੱਕ ਦੂਜਾ ਫਿਕਰ ਕਿਹੜਾ ਹੈ ਕਿ ਲੋਕ ਹੁਣ ਅੱਡ ਅੱਡ ਪੋਕਟਸ ਦੇ ਵਿੱਚ ਰਹਿਣ ਲੱਗ ਗਏ, ਚੀਨੀ ਮਿਸੀਸਾਗਾ 'ਚ ਬੈਠੇ ਹੈ, ਪੰਜਾਬੀ ਬ੍ਰੈਂਪਟਨ 'ਚ ਬੈਠੇ ਹੈ, ਏਦਾਂ ਹੀ ਹੈ ਅੱਡ ਅੱਡ ਬੈਠੇ ਹੈ। ਹੁਣ ਜਦੋਂ ਅੱਡ ਅੱਡ ਬੈਠ ਜਾਂਦੇ ਆ ਉੱਥੇ ਉਹ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ, ਫਿਰ ਉੱਥੇ ਉਹਨਾਂ ਦਾ ਆਪਣਾ ਜਿਹੜਾ ਕਲਚਰ ਹੈ ਉਹ ਡੋਮੀਨੇਟ ਕਰਨ ਲੱਗ ਪੈਂਦਾ, ਜਦੋਂ ਆਪਣਾ ਕਲਚਰ ਡੋਮੀਨੇਟ ਕਰਦਾ ਉਹ ਟਕਰਾਅ ਵੱਧਦਾ ਹੈ।
टकराव वादे नाल जिदा हिंदुस्तान दे विच कई बार नस्ली अपना लड़ाई झगड़े होते हैं उन्होंने इस गल का भी आस के अंदर अंदर है खतरा ये आ जी गल है कि जे बड़े इतने अंकड़े आ रहे हैं असल तीन देश का शहर ने जिन्होंने पंजाबी काफी ने कुल 18 8% टोरंटो च 7 लाख 18% वैंकूवर च 12% कैलगरी 2011 के अंकड़े ने 2011 के अंकड़े देखोगे बहुत सारिया भाषावां बोलने वाले की गिनती बढ़ रही है ते हेठां इह वी वेखो उहदे च पंजाबी भी आ गई हिंदी भी आ गई फिलीपीनी भी आ गई जिहड़े उपरले जिहड़े जिन्ने फिगर ने जिहड़े हेठां ने जिहड़े हैगे मर रही मरना कहो जी खत्म हो रही घट रही जिहड़ियां भाषावां ने जिन्हां दे विच पोलैंड वाले ने पोलिश है इटालीयन है ते चीनी दीआं कुछ भाषावां ने सो ये जिहड़ा वर्तारा है ये उन्हां थावां ते होणा ही होणा है ते ये उदों 2006 दे अंकड़े इसे तरह दे हैगे ते हुण जिद्दां मैं दस्सिया कि उन्हां नूं बंदिआं दी तां लोड़ है घाट है लेबर चाहीदी वी है ते 2021 तक ओह कहिंदे वी 10 लाख ਬੰਦਿਆਂ ਨੂੰ ਜਾਣੀ 10 ਲੱਖ ਨੌਕਰੀਆਂ ਖਾਲੀ ਰਹਿਣਗੀਆਂ ਜੇ ਕੋਈ ਬਾਹਰੋਂ ਨਾ ਆਵੇ ਅਲਬਰਟਾ ਚ ਅੱਜ ਹੀ ਕਹਿੰਦੇ 1,14,000 ਬੰਦਾ ਸਾਨੂੰ ਚਾਹੀਦਾ ਅੰਟਾਰੀਓ ਦੇ ਵਿੱਚ 18 ਲੱਖ ਬੰਦਾ ਚਾਹੀਦਾ 31 ਲੱਖ ਸੋ ਬੰਦੇ ਉਹਨਾਂ ਨੂੰ ਚਾਹੀਦੇ ਤੇ ਬੰਦੇ ਕਿੱਥੋਂ ਫਿਰ ਲੈਣੇ ਕਿਹੋ ਜਿਹੇ ਲੈਣੇ ਬੰਦੇ ਇਹ ਵੇਖੋ ਜਿਹੜੀਆਂ ਸਰਕਾਰਾਂ ਹੁਣ ਕੀ ਕਰਨੀਆਂ ਨੇ 86 ਦੇ ਅੰਕੜੇ ਨੇ ਤੇ 2010 ਦੇ ਅੰਕੜੇ ਨੇ 86 ਦੇ ਵਿੱਚ ਜਿਹੜੇ ਪੁਆਇੰਟ ਵਾਲੇ ਜਾਣੀ ਪੜ੍ਹੇ ਲਿਖੇ ਲੋਕ ਨੇ ਉਹ ਜਾਂਦੇ ਸੀਗੇ ਜਾਣੀ ਉਹਦਾ ਜਾਣੀ ਘੱਟ ਹੈ ਅਨੁਪਾਤ ਤੇ ਦੂਜੇ ਪਾਸੇ ਜਿਹੜਾ ਬਰਾਊਨ ਹੈ ਆਰਥਿਕ ਪ੍ਰਵਾਸੀ ਉਹ ਬਹੁਤ ਜ਼ਿਆਦਾ ਵੱਧ ਗਿਆ ਤੇ ਘਟਾਇਆ ਕੀ ਉਹਨਾਂ ਨੇ ਜਾਣੀ ਘਟਾ ਦੇ ਰਿਫਿਊਜੀ ਘਟਾ ਦੇ ਪਰਿਵਾਰ ਘਟਾ ਦੇ ਤੇ ਪਰਿਵਾਰਾਂ ਨੂੰ ਤਕਰੀਬਨ ਬੰਦ ਕਰਨ ਦੀ ਕੋਸ਼ਿਸ਼ ਹੈਗੀ ਜੇ ਸਮਾਂ ਮਿਲਿਆ ਮੈਂ ਉਹਦੇ ਤੇ ਗੱਲ ਕਰੂੰਗਾ ਪਰ ਜਿਹੜੀ ਇਹਦੇ ਤੋਂ ਅੰਕੜਿਆਂ ਤੁਸੀਂ ਆਪ ਦੇਖ ਸਕਦੇ ਹੋ ਤੇ ਇਸ ਨੂੰ ਰੋਕਣ ਵਾਸਤੇ ਹੁਣ ਸਰਕਾਰ ਨੇ ਕੀ ਕਰਿਆ ਸਰਕਾਰ ਨੇ ਜਿੱਦਾਂ 1910 ਦੇ ਵਿੱਚ ਰੋਕਾਂ ਲਾਈਆਂ ਸੀ ਇਸ ਸਰਕਾਰ ਨੇ ਵੀ ਤਕਰੀਬਨ ਆਹ ਹੁਣੇ ਇੱਕ ਬਿੱਲ ਆ ਰਿਹਾ ਹੈ ਉਹ ਬਿੱਲ ਦੇ ਵਿੱਚ ਜਿਹੜੀਆਂ ਗੱਲਾਂ ਉਹਨੇ ਕਰਨੀਆਂ ਨੇ ਤੇ ਲਿਖੀਆਂ ਨੇ ਉਹਦੇ ਮੁਤਾਬਕ ਉਹ ਸਾਰਾ ਵਰਤਾਰਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ 1970 ਵਾਲਾ ਤੇ 2010 ਵਾਲਾ ਸਰਕਾਰ ਦੁਆਰਾ ਫੇਰ ਇਮੀਗ੍ਰੇਸ਼ਨ 1970 ਵਾਲੀ ਲਿਆਉਣਾ ਚਾਹੁੰਦੀ ਹੈ ਬੰਦੇ ਆਉਣ ਪਰ ਆਉਣ ਕਿੱਥੋਂ ਇੰਗਲੈਂਡ ਤੋਂ ਅਮਰੀਕਾ ਤੋਂ ਯੂਰਪ ਤੋਂ ਜਿਹੜੇ ਏਸ਼ੀਆ ਦੇ ਮੁਲਕ ਨੇ ਭਾਰਤ ਚੀਨ ਫਿਲੀਪੀਨ ਤੋਂ ਨਾ ਆਉਣ ਉਹਦੇ ਵਾਸਤੇ ਉਹਨਾਂ ਨੇ ਫਿਰ ਆਹ ਕਾਨੂੰਨ ਬਣਾਏ ਨੇ ਵੀ ਲੈਂਗੁਏਜ ਦੇ ਨੰਬਰ ਵਧਾ ਕੇ ਜਿਹੜੇ ਜਿਹਦੀ ਅੰਗਰੇਜ਼ੀ 7 ਜਾਣੀ ਪਹਿਲਾ ਪੁਆਇੰਟ 16 ਸੀ 24 ਕਰਤੇ ਤੇ ਜਿਹੜੇ ਜਾਣੀ ਕੋਈ 5 ਬੈਂਡ ਲੈਂਦੇ 7.5 ਤੋਂ ਘੱਟ ਆਉਣ ਨਹੀਂ ਦੇਣਾ ਇਹ ਜਿਹੜੀਆਂ ਸਾਰੀਆਂ ਗੱਲਾਂ ਨੇਗੀਆਂ ਕੈਨੇਡਾ ਦਾ ਵਰਕ ਐਕਸਪੀਰੀਅੰਸ ਹੈ ਜਿਹੜਾ ਉਹ ਵਧਾ ਦਾ ਤੇ ਜਿਹੜਾ ਜਿਹੜੀ ਉਮਰ ਆਈ ਸੀ ਉਮਰ ਦੇ ਪੁਆਇੰਟ ਪਹਿਲਾਂ ਸੀਗੇ ਜਾਣੀ 12 ਪੁਆਇੰਟ ਸੀ ਥੋੜੀ ਖਤਮ ਜਾਣੀ ਸਿਰ 46 ਤੋਂ ਗਾਂਹ ਜਾ ਕੇ ਘੱਟਦੇ ਸੀਗੇ ਹੁਣ 35 ਤੋਂ ਘਟਾ ਦੇ ਮਤਲਬ ਕੀ ਹੈ ਕਿ ਜਿਹੜੇ ਜਵਾਨ ਬੰਦੇ ਆਉਣ ਤੇ ਅੰਗਰੇਜ਼ੀ ਪਹਿਲਾਂ ਬੋਲਦੇ ਹੋਣ ਤੇ ਇਹ ਇਹ ਜਿਹੜਾ ਹੈਗਾ ਸਾਰਾ ਹੋਰ ਇਸੇ ਤਰ੍ਹਾਂ ਦੇ ਜਿਹੜੇ ਆਹ ਪੁਆਇੰਟਸ ਨੇਗੇ ਜਿਹੜੇ ਵੀ ਘਰ ਵਾਲੀ ਦੇ ਜਿਹੜੇ ਪਹਿਲੇ ਨੰਬਰ ਮਿਲਦੇ ਸੀ ਉਹ ਘਟਾ ਖਤਮ ਕਰਤੇ ਤਕਰੀਬਨ ਤੇ ਇਹ ਸਾਰੀਆਂ ਗੱਲਾਂ ਕਰਨਾ ਜਿਹੜੀ ਸਰਕਾਰ ਕੰਸਰਟ ਕਰਨੀ ਕੀ ਚਾਹੁੰਦੀ ਹੈ ਕਰਨੀ ਇਹ ਚਾਹੁੰਦੀ ਹੈ ਕਿ ਅਸੀਂ ਜਿਹੜਾ ਸਿਸਟਮ ਹੈ ਉਹਨੂੰ ਬਦਲ ਕੇ ਫੇਰ ਉੱਥੇ ਲੈ ਕੇ ਆਈਏ ਜਿੱਥੇ ਅਸੀਂ ਪਹਿਲਾਂ ਯੂਕਰੇਨ ਤੋਂ ਵੀ ਆਉਣ ਕੋਈ ਗੱਲ ਨਹੀਂ ਯੂਰਪ ਤੋਂ ਆਉਣ ਕੋਈ ਗੱਲ ਨਹੀਂ ਪਰ ਇਹ ਏਸ਼ੀਆ ਵਾਲੇ ਨਾ ਆਉਣ ਕਿਉਂਕਿ ਇਹ ਸਾਡੇ ਚ ਰਲਦੇ ਨਹੀਂ ਜਾਂ ਇਹਨਾਂ ਦੇ ਚਿਹਰੇ ਮੂਹਰੇ ਨਹੀਂ ਰਲਦੇ ਜਿੱਦਾਂ ਦੱਸਿਆ ਕਿ ਬੋਲੀ ਵੀ ਸਿੱਖ ਲੈਂਦੇ ਸਭ ਕੁਛ ਸਿੱਖ ਲੈਂਦੇ ਪਰ ਉੱਥੇ ਫੇਰ ਤੇ ਹੁਣ ਉਹਦੇ ਵਿੱਚ ਜਿੱਦਾਂ ਜਿਹੜੀ ਆਪਾਂ ਦੇਖ ਰਹੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਜੇ ਇਮੀਗ੍ਰੇਸ਼ਨ ਘੱਟ ਗਈ ਤਾਂ ਪੰਜਾਬੀ ਬੋਲੀ ਨੇ ਉੱਥੋਂ ਹੌਲੀ ਹੌਲੀ ਪਹਿਲਾਂ ਵਿਗੜਨਾ ਹੈ ਫਿਰ ਖਤਮ ਹੋਣਾ ਇਹ ਗੱਲ ਮੈਂ ਕੈਰੀਬੀਅਨ ਦੇ ਵਿੱਚੋਂ ਮੇਰੇ ਨਾਲ ਟੀਚਰ ਕੰਮ ਕਰਦੇ ਨੇ ਮੈਂ ਉੱਥੇ ਜਾ ਕੇ ਜਿਹੜੀ ਇੱਥੇ PhD ਕਰਕੇ ਪ੍ਰੋਫੈਸਰ ਲੱਗਿਆ ਹੋਇਆ PhD ਕਰਕੇ ਟੀਚਰ ਹਾਂ ਉੱਥੇ ਜਿਹੜੇ ਉਹ ਜਿਹੜੇ ਬੰਦੇ ਨੇ ਉਹ ਬਿਲਕੁਲ ਉਹਨਾਂ ਨੇ ਨਾ ਪੰਜਾਬੀ ਨਾ ਹਿੰਦੀ ਨੇ ਪਰ ਉਹ ਹਿੰਦੀ ਦਾ ਇੱਕ ਸ਼ਬਦ ਨਹੀਂ ਬੋਲ ਸਕਦੇ ਹੁਣ ਉੱਥੇ ਤੁਸੀਂ ਆਪਣੇ ਰੇਡੀਓ ਦੇ ਉੱਤੇ ਦੇਖੋ ਉਹ ਆਖਣਗੇ ਅਸੀਂ ਗਰੋਸਰੀ ਕਰਨ ਚੱਲੇ ਦੱਸੋ ਵੀ ਸਮਾਨ ਖਰੀਦਿਆ ਤਾਂ ਜਾ ਸਕਦਾ ਕਰਨਾ ਕੀ ਹੋਇਆ ਵਾ ਇਹ ਇਸੇ ਤਰ੍ਹਾਂ ਆਹ ਜਿਹੜਾ ਚੁਟਕਲਾ ਬਣਿਆ ਹੋਇਆ ਇੱਥੇ ਵੀ ਮੈਨੂੰ ਆਹ ਜ਼ਰੂਰੀ ਕੰਮ ਪੈ ਗਿਆ ਕੰਮ ਤੋਂ ਆਉਂਦਾ ਹੋਇਆ ਮੇਰੀ ਘਰ ਵਾਲੀ ਨੂੰ ਚੁੱਕ ਲਈ ਕੈਨ ਯੂ ਪਿਕ ਅਪ ਮਾਈ ਵਾਈਫ ਵਾਈਫ ਕਮ ਜਿਹੜੀ ਅੰਗਰੇਜ਼ੀ ਦੀ ਸਿੱਧੀ ਪੰਜਾਬੀ ਉਸ ਹਿਸਾਬ ਨਾਲ ਜਿਹੜੀ ਵਿਗੜ ਜਾਂਦੀ ਆ ਉਹ ਤੇ ਜਿਹੜੀ ਰਾਸ਼ਟਰ ਜਿਹੜੇ ਰੇਡੀਓ ਪ੍ਰੋਗਰਾਮ ਨੇ ਉਹਨਾਂ ਚ ਕਹਿੰਦੇ ਉਹ ਫਲਾਣਾ ਟੇਸਟੀ ਜਾਂ ਸ਼ਬਦ ਜਿਹੜੇ ਇੱਦਾਂ ਦੇ ਵਿੱਚ ਆ ਰਹੇ ਨੇ ਤੇ ਆਹ ਜਿਹੜਾ ਮੈਂ ਜਾਣ ਬੁੱਝ ਕੇ ਲਿਖਿਆ ਚੁਟਕਲਾ ਵੀ ਭੈਣੇ ਉੱਥੇ ਕੀ ਕਰਦੀ ਹੋ ਕਹਿੰਦੇ ਕੀ ਕਰਨਾ ਸੀ ਬਸ ਵਿਹਲੀਆਂ ਬੈਠੀਆਂ ਵਿੰਡੋ ਚੋਂ ਸਟਰੀਟ ਵਿੱਚ ਜਾਂਦੇ ਲੋਕਾਂ ਤੇ ਲੁੱਕ ਮਾਰਦੀਆਂ ਰਹਿਣੀਆਂ ਪੰਜਾਬੀ ਹੈ ਚਾਹੇ ਅੰਗਰੇਜ਼ੀ ਹੈ ਸੋ ਏਦਾਂ ਦਾ ਜਿਹੜਾ ਵਰਤਾਰਾ ਹੈਗਾ ਉਹ ਪਹਿਲਾਂ ਚੱਲੂਗਾ ਪਹਿਲਾਂ ਬੋਲੀ ਵਿਗੜੂਗੀ ਜੇ ਇਮੀਗ੍ਰੇਸ਼ਨ ਘੱਟ ਗਈ ਤੇ ਉਸ ਤੋਂ ਬਾਅਦ ਇਹ ਖਤਮ ਹੋ ਜਾਊ ਇਹ ਵੈਸੇ ਹੀ ਇੱਕ ਮੈਂ ਲਿਆ ਸੀਗਾ
कि कनेडा आम लोगों को यह विश्वास है कि पता नहीं अंग्रेजी उत्थे गए थे अंग्रेज नहीं ते जिहड़ा सारा इलाका फ्रांसीसियां ने रोकिया सी ते नपोलियन ने फिर उन्हां नूं सिर्फ 3 सेंट प्रति एकड़ के हिसाब नाल बेच दिता सी ते नाल इह वी कहा सी कि अज मैं इस सौदे दे नाल इंग्लैंड दा वैरी पैदा करता है जिहड़ा कदे ना कदे इस सदी ढूफी लवाऊगा ते लवा गया उह ते इह हैगा इन्ने मेरे विचार ने बहुत समा तुहाडा ले लिया माफी चाहुंदा गल्लां होर वी बहुत कीतियां जा सकदियां धन्नवाद।